ਦੁਨੀਆ ਭਰ ਦੀਆਂ ਤਾਜ਼ਾ ਅਪਡੇਟਸ ਦੇ ਲਈ ਟੀਵੀ ਪੰਜਾਬ ਨੂੰ ਸਬਸਕ੍ਰਾਈਬ ਕਰੋ ਤੇ ਕਲਿੱਕ ਕਰੋ ਬੈਲ ਆਈਕਨ ਤੇ। इस वेले शाहकोट हल्के दे असी बाऊपुर च मौजूद हाँ। तुसीं देख सकते हो कि सतलुज दरिया वग रहा है, पूरे उफान के उत्ते है। पानी का वहाव काफ़ी तेज़ है। रोपड़ तो करीब 2.5 लाख क्यूबिक पानी छड्डिया गया, जिस तो बाद जिहड़ा माहौल काफ़ी मुश्किल वाला बनया होया है। लोगों नूं ये एडवाइजरी दे दी गई है कि अपने घर खाली कर दिते जाण, सुरक्षित थावां वल लिजाया जा रहा है प्रशासन वालों। साडे नाल इसे पिंड के कुछ लोग ने, उन्हां नाल गलबात करांगे। हाँ जी बाई, ਤੁਹਾਨੂੰ ਐਡਵਾਈਜ਼ਰੀ ਮਤਲਬ ਕਹਿਤਾ ਪ੍ਰਸ਼ਾਸਨ ਨੇ ਘਰ-ਬਾਰ ਛੱਡ ਕੇ ਜਾਣ ਨੂੰ। ਹਾਂਜੀ ਹਾਂਜੀ, ਕਿਵੇਂ ਦੇਖਦੇ ਹੋ ਤੁਸੀਂ ਸਾਰਾ? ਅਸੀਂ ਤਾਂ ਯਾਰ ਜਾਣਾ ਚਾਹੁੰਦੇ ਨਹੀਂ, ਜਾਈਏ ਵੀ ਕਿੱਥੇ ਜਾਈਏ, ਕੋਈ ਥਾਂ ਟਿਕਾਣਾ ਨਹੀਂਗਾ। ਜੇ ਹੁਣ 85 ਪਿੰਡ ਆ, ਇੱਥੇ ਇੱਕ ਕੋਈ ਕੈਂਪ ਬਣਾਉਂਦੇ ਆ, ਉਹ ਤੇ 2-4 ਕਮਰੇ 85 ਟੱਬਰ ਕਿੱਥੋਂ ਰਹਿਣਗੇ ਉਹਦੇ ਵਿੱਚ? ਤੁਸੀਂ ਲੋਕਲ ਰਹਿੰਦੇ ਹੋ ਇੱਥੇ ਹੈ ਨਾ, ਸਥਾਨਕ ਹੋ ਤੁਸੀਂ, ਕਿਉਂ ਬਣਦੇ ਨੇ ਹਾਲਾਤ ਇਹੋ ਜਿਹੇ? ਤੁਸੀਂ ਹਰ ਵਾਰ ਦੇਖਦੇ ਹੋ ਕੋਈ ਮਹਿਕਮੇ ਦੀ ਅਣਗਹਿਲੀ ਆ। ਜਿੱਥੇ ਬੰਨ ਟੁੱਟਣ ਵਾਲਾ ਹੁੰਦਾ ਉੱਥੇ ਪੈਸਾ ਨਹੀਂ ਲਾਉਂਦੇ। ਪਿਛਲੇ ਮਈ ਦੇ ਵਿੱਚ ਕਹਿੰਦੇ ਇਹ ਕੰਮ ਸ਼ੁਰੂ ਕਰ ਦਿਆਂਗੇ, ਮਈ ਦੇ ਵਿੱਚ ਉਹ ਨਿੱਕਾ ਜਿਹਾ ਕੰਮ ਸ਼ੁਰੂ ਕੀਤਾ ਵਾ ਸਾਰੀ ਮਈ ਦੇ ਵਿੱਚ। ਉਦੋਂ ਜਦੋਂ ਹੜ੍ਹ ਆਇਆ ਸੀ ਕਹਿੰਦੇ 2 ਕਰੋੜ, ਕਿੰਨੇ ਬਲਵਿੰਦਰ 3 ਕਰੋੜ ਮਨਜ਼ੂਰ ਹੋ ਗਿਆ ਇੱਥੋਂ ਲਈ। ਉਹ ਸਾਨੂੰ ਤਾਂ ਕਿਤੇ ਲੱਗਾ ਦੱਸਿਆ ਨਹੀਂ ਇਸ ਬੰਨ ਦੇ ਉੱਤੇ। ਬੰਨ ਕਮਜ਼ੋਰ ਵੀ ਤੁਸੀਂ ਆਖ ਰਹੇ ਸੀ ਕਿ ਮਾਈਨਿੰਗ ਇੱਥੋਂ ਦਾ ਵੱਡਾ ਹੈਗਾ ਧੰਦਾ, ਉਹਦੇ ਨਾਲ ਮਾਈਨਿੰਗ ਦਾ ਵੱਡਾ ਮੁੱਦਾ ਉਹ ਬੰਨ ਸਾਡਾ ਕਮਜ਼ੋਰ ਕਰਦਾ। ਟਰਾਲੀਆਂ ਉੱਤੋਂ ਦੀਆਂ ਲੰਘਦੀਆਂ ਰੇਤਾ ਵਾਲੇ, ਤੇ ਜੇ ਕਿਸੇ ਨੂੰ ਕਹੀਦਾ ਵਾ ਲਾਲਾ ਜੋਰ ਸਾਡੀ ਪੁਲਿਸ ਚੱਲਦੀ ਆ, ਲਾਲਾ ਜੋਰ ਸਾਡੀ ਉਹ MLA ਤੱਕ ਚੱਲਦੀ ਆ, ਅਸੀਂ ਨਹੀਂ ਬੰਦ ਕਰਦੇ। MLA ਆਪ ਲਵਾਉਂਦੇ ਆ ਜੀ, ਉਹ ਜਿਹੜੀ ਮੈਨਿੰਗ ਡੱਕੀ MLA ਆਪ ਲਵਾਉਂਦੇ ਆ ਜੀ। MLA ਹੁਣ ਖੁਦ ਆਏ ਵੀ ਸੀ ਤੁਹਾਡੇ ਹਲਕੇ ਦੇ, ਉਹਨੇ ਦੇਖਿਆ, ਪੂਰਾ ਜਾਇਜ਼ਾ ਲਿਆ। ਸੰਤੁਸ਼ਟ ਹੋ ਤੁਸੀਂ? ਨਹੀਂ ਜੀ, ਇਹ ਇਹਨਾਂ ਨਾਲ ਸੰਤੁਸ਼ਟ ਨਹੀਂ ਜੀ। ਇਹਨਾਂ ਦੇ ਆਪ ਦੇ ਖੱਡੇ ਆ। ਜੇ ਅਸੀਂ ਟਰਾਲੀਆਂ ਰੋਕਦੇ ਆ ਨਾ, ਕਹਿੰਦੇ MLA ਦੇ ਖੱਡਾ ਜੀ, ਇਹ PA ਦਾ ਖੱਡਾ ਜੀ ਸੋਨੂ ਦਾ। ਇੱਥੇ ਸਾਡੇ ਸਾਹਮਣੇ ਇੱਕ ਲੱਗਿਆ ਜੀ, ਉਹ ਕਹਿੰਦੇ ਸਰਪੰਚ ਦਾ, ਤੇ ਸਰਪੰਚ ਕਹਿੰਦਾ PA ਦਾ ਜੀ, ਮੈਨੂੰ ਰੋਕ ਲਓ ਜਿੱਦਾਂ ਮਰਜ਼ੀ ਰੋਕਣਾ ਤਾਂ ਜੀ। ਹੁਣ ਤੁਹਾਡੇ ਕੋਲੇ ਟਰਾਲੀ ਰੋਕਣ ਨਹੀਂ ਦਿੰਦੇ ਜੀ ਕੋਈ, ਇੱਥੋਂ ਲੰਘਾਉਣੀ ਹੈ ਜੀ, ਤੇ ਬੰਨ ਦੇ ਨਾਲ ਹੀ ਲਾਏ ਬੈਠੇ ਖੱਡੇ, ਤੇ ਬੰਨ ਨੇ ਟੁੱਟਣਾ, ਹੋਰ ਕੀ ਹੋਣਾ ਜੀ। ਤੇ ਇਹ ਤਾਂ ਕਹਿੰਦੇ ਆ ਸ਼ਲਗਾਵਾਂ ਤੋਂ ਮਿੱਟੀ ਲਾਉਣ ਨੂੰ ਆ ਜਾਂਦੇ ਆ ਜਦੋਂ ਬੰਨ ਟੁੱਟਦਾ ਜੀ। DC ਵਗੈਰਾ ਤੁਹਾਨੂੰ ਸਾਰੇ ਮਿਲ ਕੇ ਗਏ, ਇਹਨਾਂ ਨੇ ਦੱਸਿਆ ਕਿ ਪ੍ਰਬੰਧ ਹੈ ਸਾਰਾ, ਤੁਸੀਂ ਪਿੰਡ ਖਾਲੀ ਕਰ ਦਿਓ। ਪ੍ਰਬੰਧ ਕੋਈ ਨਹੀਂ ਹੈਗਾ ਜੀ ਇਹਨਾਂ ਦਾ। ਇਹ ਮੌਕੇ ਤੇ ਆਉਂਦੇ ਆ ਜਦੋਂ ਟੁੱਟਦਾ ਬੰਨ, ਕਈ ਵਾਰੀ ਉਦੋਂ ਕਹਿ ਕੇ DC ਕਹਿੰਦਾ ਮੈਂ ਅੱਜ ਆ ਰਿਹਾ, ਮੈਂ ਕੱਲ ਆ ਰਿਹਾ। ਅਸੀਂ ਇੱਥੇ ਲੋਕ ਬੰਨ ਤੇ ਬਹਿ ਕੇ 4-4 5-5 ਘੰਟੇ 10-10 ਘੰਟੇ ਬਹਿ ਕੇ ਧੁੱਪੇ ਸੁੱਕਣੇ ਪੈ ਕੇ, ਤਾਂ DC ਸਾਹਿਬ ਉਹਨੇ ਮੂੰਹ ਚੁੱਕ ਕੇ ਜਲੰਧਰ ਜਾ ਵੜਦੇ। ਮੈਨੂੰ ਮੀਟਿੰਗ ਆ, ਇੱਥੇ ਵੜਦਾ ਤਾਂ ਕੋਈ ਹੈ ਨਹੀਂ। ਅੱਜ ਪਤਾ ਨਹੀਂ DC ਦਾ, ਅੱਜ DC ਦਾ ਮੂੰਹ ਅਸੀਂ ਕਿੱਦਾਂ ਦੇਖ ਲਿਆ। ਇਹਦੇ ਤੁਸੀਂ ਖੁਦ ਸੰਘਰਸ਼ ਵੀ ਕੀਤਾ ਹੈ ਇਸ ਮੁੱਦੇ ਨੂੰ ਲੈ ਕੇ, ਉਦੋਂ ਕੀ ਕੁਝ ਆਸ਼ਵਾਸਨ ਮਿਲਦੇ ਰਹਿਣਗੇ? ਨਹੀਂ, ਪਹਿਲਾਂ ਜਿਹੜਾ ਅਸੀਂ ਸੰਘਰਸ਼ ਕਰਦੇ ਰਹੇ ਉਹਦੇ ਵਿੱਚ ਪੱਥਰ ਆ ਜਾਂਦਾ ਤੇ ਉਹ ਲਾਉਣ ਦਾ, ਤੇ ਉਸ ਵੇਲੇ ਲਾਉਣਾ ਸ਼ੁਰੂ ਕਰ ਦਿੰਦੇ ਜਦੋਂ ਫਲੱਡ ਆਉਣੇ ਹੁੰਦੇ ਆ। ਤੇ ਜਿੱਥੇ ਪੱਥਰ ਲਗਾਇਆ ਗਿਆ ਉੱਥੇ ਪਾਣੀ ਉਸ ਟਾਈਮ ਬਿਲਕੁਲ ਘਟ ਗਿਆ ਸੀ, ਤੋਂ ਸੁੱਕੇ ਥਾਂ ਤੇ ਪੱਥਰ ਰੱਖਿਆ ਗਿਆ। ਪਾਣੀ ਜਿਹੜਾ ਡੂੰਘਾਈ ਵਿੱਚ ਰੱਖਿਆ ਜਾਂਦਾ, ਤੋਂ ਡੂੰਘਾਈ ਵਿੱਚ ਥੱਲੇ ਤੱਕ ਡੈਪਥ ਤੱਕ ਜਿਹੜਾ ਪਾਣੀ ਮਾਰ ਨਹੀਂ ਕਰਦਾ। ਤੇ ਹੁਣ ਜਦੋਂ ਪਾਣੀ ਉਹਦੇ ਥੱਲੇ ਦੀ ਮਾਰ ਕਰੇਗਾ, ਉਹ ਜ਼ਮੀਨ ਦੀ ਕੱਟ ਕਰੇਗਾ, ਉਹ ਪੱਥਰ ਜਿਹੜਾ ਸਾਰਾ ਥੋੜਾ ਜਿਹਾ ਥੱਲੇ ਡਿੱਗ ਪਏਗਾ, ਤੇ ਉਹ ਪਾਣੀ ਜਿਹੜਾ ਇੱਥੋਂ ਦਾ ਬਹੁਤ ਵੱਡਾ ਖਤਰਾ ਬਣ ਸਕਦਾ ਜੀ। ਤੇ ਬਾਬਾ ਜੀ, ਤੁਹਾਡੇ ਕੋਲ ਇੱਕ ਸਵਾਲ ਲੈਣਾ ਚਾਹਾਂਗਾ। ਤੁਹਾਨੂੰ ਪਤਾ ਹੈ ਕਿ ਨੁਕਸਾਨ ਹੋ ਸਕਦਾ ਹੈ, ਪਾਣੀ ਕਾਫੀ ਪਿੱਛੋਂ ਆ ਰਿਹਾ, ਕਿਉਂ ਘਰ ਤੁਸੀਂ ਖਾਲੀ ਕਰਨਾ ਨਹੀਂ ਚਾਹੁੰਦੇ? ਘਰ ਅਸੀਂ ਖਾਲੀ ਕਰਕੇ ਜਾਈਏ ਤੇ ਜਾਈਏ ਕਿੱਥੇ? ਅਸੀਂ ਆਪਦਾ ਸਮਾਨ ਕਿਹੜੀ ਜਗ੍ਹਾ ਰੱਖੀਏ? ਪਹਿਲੀ ਤਾਂ ਗੱਲ, ਅਸੀਂ ਕਿਰਾਏ ਤੇ ਟਰੈਕਟਰ 3-4 ਸੱਦਾਂਗੇ, ਉਹਨਾਂ ਨੂੰ 2-2 ਹਜ਼ਾਰ ਰੁਪਈਆ ਕਿਰਾਇਆ ਦਿਆਂਗੇ, ਫਿਰ ਸਾਨੂੰ ਅੱਗੇ ਲਾਉਣ ਲਈ ਕੋਈ ਟੈਂਟ ਨਾ ਮਿਲੇ ਤਾਂ ਸਾਡਾ ਉਹਦੇ ਨਾਲ ਬਿਹਤਰ ਹੀ ਆਪਦੇ ਮਕਾਨਾਂ 'ਤੇ ਰੱਖ ਕੇ ਬਹਿ ਜਾਈਏ ਤਰਪਾਲ ਪਾ ਕੇ। ਅੱਗੇ ਥਾਂ ਨਹੀਂ ਜਦ ਮਿਲਣੀ, ਸਾਨੂੰ ਸਮਾਨ ਸੱਟਾ ਸਾਹਮਣੇ ਸਾਡਾ ਚੋਰੀ ਹੋ ਜਾਣਾ। ਅਧਿਕਾਰੀ ਕਹਿੰਦੇ ਕਿ ਸਾਰੇ ਪ੍ਰਬੰਧ ਨੇ, ਤੁਹਾਡੇ ਤੱਕ ਕੋਈ ਨਹੀਂ ਆਇਆ? ਇਹੋ ਜਿਹੇ ਪ੍ਰਬੰਧ ਤੁਹਾਡੇ ਤੱਕ ਪਹੁੰਚੇ ਨਹੀਂ ਅਜੇ? ਕੋਈ ਪ੍ਰਬੰਧ ਨਹੀਂ। ਅਨਾਉਂਸਮੈਂਟ ਹੋਈ ਤੁਹਾਨੂੰ, ਮਤਲਬ ਤੁਹਾਡੇ ਤੱਕ ਸਹੂਲਤ ਨਹੀਂ ਪਹੁੰਚੀ ਅਜੇ ਤੱਕ? ਨਹੀਂ, ਕੋਈ ਸਹੂਲਤ ਨਹੀਂ। ਲੌਸਮੈਂਟ ਹੀ ਕਰਾਉਂਦੇ ਆ ਗੁਰਦੁਆਰਿਆਂ ਦੇ ਵਿੱਚ, ਕੋਈ ਸਹੂਲਤ ਨਹੀਂ, ਕੋਈ ਅਧਿਕਾਰੀ ਨਹੀਂ। ਆ ਹੁਣ ਹੀ ਜਦੋਂ DC ਆ MLA ਆਇਆ, ਹੁਣ ਹੀ ਆਇਆ ਜਿਹੜਾ ਕੋਈ ਆਇਆ, ਪਹਿਲਾਂ ਤਾਂ ਦੇਖੇ ਨਹੀਂ। ਅਸੀਂ ਸਵੇਰ ਦੇ 6 ਵਜੇ ਦੇ ਆ ਦਾਨੇ ਵਾਲ ਉੱਥੇ ਨੋਜ ਤੇ ਖੜੇ ਆ, ਢਾਹ ਲੱਗੀ ਹੋਈ, ਕੋਈ ਨਹੀਂ ਪਹੁੰਚਾ। 10:30 ਵਜੇ ਉੱਥੇ ਕੱਲੀ ਪਹੁੰਚੀ ਉੱਥੇ, ਕੋਈ ਅਧਿਕਾਰੀ ਨਹੀਂ, ਕੋਈ ਕੁਛ ਨਹੀਂ। ਆ ਹੁਣ ਆਏ ਆ ਜਿੰਨੇ ਵੀ ਆਏ। ਹੁਣ ਕੁਝ ਘੰਟਿਆਂ ਤੱਕ ਇੱਥੇ ਪਾਣੀ ਪਹੁੰਚ ਜਾਣਾ ਹੈ। ਹਾਂਜੀ ਹਾਂਜੀ, ਤੁਹਾਡਾ ਪਰਿਵਾਰ, ਤੁਹਾਨੂੰ ਫਿਕਰ ਵੀ ਹੋਊਗਾ ਪਰਿਵਾਰ ਦਾ। ਬਿਲਕੁਲ।
ਦਿਲ ਨਹੀਂ ਕਰਦਾ ਕਿ ਜਾਈਏ? ਨਹੀਂ ਦੇਖੋ ਦਿਲ ਤਾਂ ਸਰਕਦਾ ਜਾਂਦਾ, ਪਰ ਜਾਈਏ ਤੇ ਜਾਈਏ ਕਿੱਥੇ? ਅਸੀਂ ਆਪਦਾ ਹੁਣ ਕਿੱਥੇ ਇੰਨਾ ਸਮਾਨ ਲੈ ਕੇ ਬਾਲ ਬੱਚਾ ਲੈ ਕੇ ਨਹੀਂ ਜਾ ਸਕਦੇ। ਅਸੀਂ ਆਪਦਾ ਆਪੇ ਜਿੱਥੇ ਵੀ ਹੈਗਾ ਆਪਦਾ ਪ੍ਰਬੰਧ ਆਪ ਉੱਪਰ ਲਵਾਂਗੇ, ਜੋ ਮਰਜ਼ੀ ਕਰਾਂਗੇ ਛੱਤਾਂ ਕੁਝ ਤੇ। ਅਸੀਂ ਦਾਣੇ ਜਿਹੜੇ ਆ ਉਹ ਅਸੀਂ ਡਰਮਾਂ 'ਚ ਕੱਢ ਕੇ ਬੋਰੇ ਭਰ ਕੇ ਟਰਾਲੀਆਂ 'ਚ ਰੱਖ ਲਵਾਂਗੇ ਜਾਂ ਮਕਾਨਾਂ ਦੇ ਉੱਪਰ ਡਰਮ ਖੜੇ ਕਰਕੇ ਰੱਖ ਦੇਵਾਂਗੇ। ਪਰ ਜਿਨ੍ਹਾਂ ਦੇ ਕਮਰੇ ਅੱਛੇ ਆ ਉਹ ਤਾਂ ਠੀਕ ਹੈ, ਜਿਨ੍ਹਾਂ ਦੇ ਕਮਜ਼ੋਰ ਆ ਉੱਥੇ ਰਹਿਣਾ ਵੀ ਖਤਰੇ ਤੋਂ ਖਾਲੀ ਨਹੀਂ ਹੈ। ਤਾਂ ਇਸ ਕਰਕੇ ਅਸੀਂ ਸੋਚਦੇ ਹਾਂ ਵੀ ਤਿਆਰੀ ਤਾਂ ਅਸੀਂ ਰੱਖਾਂਗੇ ਵੀ ਜੇ ਪ੍ਰੋਬਲਮ ਜ਼ਿਆਦਾ ਆਉਂਦੀ ਹੋਈ ਤਾਂ ਸਾਨੂੰ ਪ੍ਰਸ਼ਾਸਨ ਦੀ ਵੀ ਲੋੜ ਹੈ ਕਿ ਰਾਤ ਨੂੰ ਸਾਨੂੰ ਕੋਈ ਟਰੱਕਾਂ ਦਾ ਇੰਤਜ਼ਾਮ ਕਰਕੇ ਜਾਂ ਕਿਸ ਤਰੀਕੇ ਨਾਲ ਕੋਈ ਪ੍ਰਬੰਧ ਕਰਕੇ ਟੈਂਟ ਵੱਖਰੀ ਤਰ੍ਹਾਂ ਲਾ ਕੇ ਦਿੱਤੇ ਜਾਣ ਵੀ ਆ ਕੇ ਤੁਸੀਂ ਜਾ ਕੇ ਬੈਠ ਹੀ ਜਾਣਾ, ਤਾਂ ਫਿਰ ਸਾਡੇ ਲਈ ਜਾਣਾ ਵੀ ਸੌਖਾ ਹੋ ਸਕਦਾ। ਬਿਲਕੁਲ ਗੱਲਬਾਤ ਕਰ ਰਹੇ ਸੀ ਅਸੀਂ ਪਿੰਡ ਵਾਲੇ ਲੋਕਾਂ ਦੇ ਨਾਲ। ਚਿੰਤਾ ਦੇ ਵਿੱਚ ਨੇ, ਪਾਣੀ ਦਾ ਵਹਾਅ ਕਾਫੀ ਤੇਜ਼ ਹੈ। ਹਜੇ ਸਿਰਫ 50,000 ਕਿਊਬਿਕ ਵਾਟਰ ਹੈ। 5 ਗੁਣਾ ਪਾਣੀ ਇੱਥੇ ਕੁਝ ਘੰਟਿਆਂ ਤੱਕ ਹੋਰ ਆ ਜਾਣਾ, ਜਿਸ ਤੋਂ ਬਾਅਦ ਜ਼ਾਹਰ ਤੌਰ ਦੇ ਉੱਤੇ ਹਾਲਾਤ ਜਿਹੜੇ ਨੇ ਉਹ ਵਿਗੜ ਸਕਦੇ ਨੇ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਟੀਵੀ ਪੰਜਾਬ, ਸ਼ਾਹਕੋਟ।